Hi, myself Rakesh Raman Patyar. Today we are going to discuss red cell indices. So indices were derived from index. So index ਦਾ ਮਤਲਬ ਹੁੰਦਾ ਸੂਚਨਾ ਤੇ indices plural word ਹੈ index ਦਾ ਉਹਦਾ ਮਤਲਬ ਹੋਗਾ ਸੂਚਾਂਕ। ਸੋ ਉਹ ਵਾਲੀਆਂ ਕੈਲਕੂਲੇਸ਼ਨਸ ਜਾਂ ਉਹ ਵਾਲੇ ਮਾਪਦੰਡ ਜਿਨ੍ਹਾਂ ਤੋਂ ਸਾਨੂੰ ਰੈੱਡ ਸੈੱਲ ਬਾਰੇ ਜਾਣਕਾਰੀ ਮਿਲਦੀ ਹੈ, ਉਹਨਾਂ ਦੇ ਸਾਈਜ਼ ਬਾਰੇ, ਉਹਨਾਂ ਦੇ ਹੀਮੋਗਲੋਬਿਨ ਕੰਟੈਂਟ ਬਾਰੇ। ਤਾਂ ਉਸ ਕੈਲਕੂਲੇਸ਼ਨਸ ਨੂੰ, ਉਹਨਾਂ ਮਾਪਦੰਡਾਂ ਨੂੰ ਅਸੀਂ ਕੀ ਕਹਾਂਗੇ? ਰੈੱਡ ਸੈੱਲ ਇੰਡਸਿਸ। ਸੋ ਅਨਦਰ ਨੇਮ ਫॉर ਰੈੱਡ ਸੈੱਲ ਇੰਡਸਿਸ ਇਜ਼ ਰੈੱਡ ਸੈੱਲ ਐਬਸੋਲਿਊਟ ਵੈਲਿਊਜ਼। ਇਹਨੂੰ ਰੈੱਡ ਸੈੱਲ ਐਬਸੋਲਿਊਟ ਵੈਲਿਊ ਵੀ ਕਿਹਾ ਜਾਂਦਾ। ਸੋ ਰੈੱਡ ਸੈੱਲ ਇੰਡਸਿਸ ਮੇਨਲੀ ਡਿਟਰਮਨ ਹੀਮੋਗਲੋਬਿਨ ਕੰਟੈਂਟ ਐਂਡ ਸਾਈਜ਼ ਆਫ ਦਾ RBCs ਇਨ ਦਾ ਬਲੱਡ। ਸੋ ਸਾਨੂੰ ਮੇਨਲੀ ਰੈੱਡ ਸੈੱਲ ਇੰਡਸਿਸ ਤੋਂ ਇੱਕ ਆਰਬੀਸੀਜ਼ ਦੇ ਅੰਦਰ ਹੀਮੋਗਲੋਬਿਨ ਕੰਟੈਂਟ ਕਿੰਨਾ ਹੈ ਅਤੇ RBCs ਦਾ ਸਾਈਜ਼ ਕਿੰਨਾ ਹੈ ਉਹਦੇ ਬਾਰੇ ਜਾਣਕਾਰੀ ਮਿਲਦੀ ਹੈ। ਸੋ ਜਿਵੇਂ ਕਿ ਹੀਮੋਗਲੋਬਿਨ ਦਾ ਮੇਨ ਕੰਮ ਆਕਸੀਜਨ ਕੈਰਿੰਗ ਕੈਪੈਸਿਟੀ ਹੈ। ਸੋ ਰੈੱਡ ਸੈੱਲ ਇੰਡਸਿਸ RBCs ਸੈੱਲ ਦੇ ਸਾਈਜ਼ ਦੇ ਨਾਲ ਨਾਲ ਉਹਦੀ ਆਕਸੀਜਨ ਕੈਰਿੰਗ ਕੈਪੈਸਿਟੀ ਬਾਰੇ ਵੀ ਜਾਣਕਾਰੀ ਦਿੰਦਾ। The calculation of the size, hemoglobin content of red cell from hemoglobin, PCV, red cell count have been widely used in the classification of anemia. So red cell indices ਨੂੰ ਕੈਲਕੂਲੇਟ ਕਰਨ ਵਾਸਤੇ ਸਾਨੂੰ ਹੀਮੋਗਲੋਬਿਨ ਦੀ ਵੈਲਿਊ ਦੀ ਲੋੜ ਪੈਂਦੀ ਹੈ ਕਿਸੇ ਵੀ ਹੈਲਦੀ ਸਬਜੈਕਟ ਦੀ ਜਾਂ ਪੇਸ਼ੈਂਟ ਸਬਜੈਕਟ ਦੀ। ਦੂਸਰਾ PCV ਪੈਕਡ ਸੈੱਲ ਵੋਲੀਅਮ ਦੀ, ਜਿਹਨੂੰ ਆਪਾਂ ਹੈਮੈਟੋਕ੍ਰਿਟ ਵੀ ਕਹਿੰਦੇ ਹਾਂ, ਉਸ ਦੀ ਜਾਣਕਾਰੀ ਹੋਣੀ ਚਾਹੀਦੀ, ਉਹਦੀ ਵੈਲਿਊ ਪਤਾ ਹੋਣੀ ਚਾਹੀਦੀ ਹੈ। ਅਤੇ ਲਾਸਟ ਰੈੱਡ ਸੈੱਲ ਕਾਊਂਟ, RBCs ਦਾ ਕਿੰਨਾ ਟੋਟਲ ਕਾਊਂਟ ਹੈਗਾ ਉਸਦਾ ਪਤਾ ਹੋਣਾ ਚਾਹੀਦਾ। ਅਤੇ ਰੈੱਡ ਸੈੱਲ ਇੰਡਸਿਸ ਜਿਹੜਾ ਹੈ ਮੇਨਲੀ ਅਨੀਮੀਆ ਨੂੰ ਵੱਖ-ਵੱਖ ਪ੍ਰਕਾਰਾਂ ਵਿੱਚ ਵੰਡਣ ਵਾਸਤੇ, ਅਨੀਮੀਆ ਦੀ ਕਲਾਸੀਫਿਕੇਸ਼ਨ ਨੂੰ ਐਕਸਪਲੇਨ ਕਰਨ ਵਾਸਤੇ ਰੈੱਡ ਸੈੱਲ ਇੰਡਸਿਸ ਦੀ ਕੀ ਵਰਤੋਂ ਕੀਤੀ ਜਾਂਦੀ ਹੈ। ਸੋ ਰੈੱਡ ਸੈੱਲ ਇੰਡਸਿਸ ਜਿਹੜੀਆਂ ਸਾਡੇ ਕੋਲ ਮੇਨਲੀ 3 ਤਰ੍ਹਾਂ ਦੇ ਹੈ, MCV, MHC and MCHC. So the 3 most common indices are MCV, the MHC and MCHC. So we will discuss it one by one. Now coming to the first indices, that is mean corpuscular volume. Mean ਦਾ ਮਤਲਬ ਹੁੰਦਾ ਐਵਰੇਜ, corpuscular ਦਾ ਮਤਲਬ cells, volume ਮਤਲਬ length into breadth into height। ਜੇ ਮੈਥਮੈਟੀਕਲੀ ਅਸੀਂ ਗੱਲ ਕਰੀਏ ਤਾਂ ਏਰੀਆ ਦਾ ਫਾਰਮੂਲਾ ਹੁੰਦਾ ਲੰਬਾਈ ਗੁਣਾ ਚੌੜਾਈ, ਲੈਂਥ ਇਨਟੂ ਬ੍ਰੈਡਥ, ਅਤੇ ਵੋਲੀਅਮ ਜਿਹੜਾ ਆਪਾਂ ਕੈਲਕੂਲੇਟ ਕਰ ਸਕਦੇ ਹਾਂ ਲੈਂਥ ਇਨਟੂ ਬ੍ਰੈਡਥ ਇਨਟੂ ਹਾਈਟ। ਸੋ ਉਹਨੂੰ ਆਪਾਂ ਕਹਾਂਗੇ। ਸੋ ਇੱਕ RBCs ਦਾ ਨੋਰਮਲ ਵੋਲੀਅਮ ਕੀ ਆ, ਉਸ ਨੂੰ ਆਪਾਂ ਕਹਿੰਦੇ ਆ ਮੀਨ ਕਾਰਪਸਕੂਲਰ ਵੋਲੀਅਮ। ਦਾ MCV ਇਜ਼ ਦਾ ਐਵਰੇਜ ਵੋਲੀਅਮ ਆਫ ਏ ਸਿੰਗਲ ਰੈੱਡ ਸੈੱਲ ਐਕਸਪ੍ਰੈਸਡ ਇਨ ਫੈਮਟੋਲੀਟਰ। ਸੋ MCV ਕੀ ਹੋ ਗਿਆ? ਇੱਕ ਐਵਰੇਜ ਵੋਲੀਅਮ ਹੈ ਇਕੱਲੇ ਰੈੱਡ ਬਲੱਡ ਸੈੱਲਸ ਦਾ, ਮਤਲਬ ਉਹਦਾ ਕਿੰਨਾ ਵੋਲੀਅਮ ਹੈ, ਉਹਦੀ ਲੰਬਾਈ ਚੌੜਾਈ ਇਨਟੂ ਹਾਈਟ ਕਿੰਨੀ ਹੈਗੀ ਹੈ, ਅਤੇ ਇਹਦੇ ਯੂਨਿਟ ਹੈਗੀ ਹੈ ਫੈਮਟੋਲੀਟਰ, ਜਿਹੜੇ ਹੁੰਦੇ 10⁻⁻15 ਲੀਟਰ। ਸੋ MCV ਹੈਲਪਸ ਇਨ ਡਿਟਰਮਿਨਿੰਗ ਦਾ ਸਾਈਜ਼ ਆਫ ਦਾ RBC। ਸੋ MCV ਤੋਂ ਸਾਨੂੰ ਕੀ ਪਤਾ ਲੱਗਦਾ? RBCs ਦੇ ਸਾਈਜ਼ ਦਾ, ਕਿ ਉਹ ਨੋਰਮਲ, ਉਹਦਾ ਸਾਈਜ਼ ਨੋਰਮਲ ਹੈ ਜਾਂ ਨੋਰਮਲ ਸਾਈਜ਼ ਨਾਲ ਉਹਦਾ ਸਾਈਜ਼ ਵੱਡਾ ਹੈ ਜਾਂ ਛੋਟਾ ਹੈ। The PCV and the red cell volume are used in its calculation. So packed cell volume ਦੀ ਵੈਲਿਊ ਅਤੇ ਰੈੱਡ ਸੈੱਲ ਵੋਲੀਅਮ ਅਤੇ ਉਹਦੀ ਗਿਣਤੀ ਸਾਨੂੰ ਪਤਾ ਹੋਣਾ ਚਾਹੀਦਾ ਜਦੋਂ ਅਸੀਂ MCV ਦੀ ਕੈਲਕੂਲੇਸ਼ਨ ਕਰੀਏ। ਠੀਕ ਹੈ, ਸੋ ਇਹ ਕਲੀਅਰ ਹੋ ਜਾਏਗਾ ਸਾਨੂੰ ਜਦੋਂ ਆਪਾਂ ਇਹਦਾ ਫਾਰਮੂਲਾ ਸਟੱਡੀ ਕਰਾਂਗੇ। ਸੋ ਨਾਓ ਕਮਿੰਗ ਟੂ ਦਾ ਕੈਲਕੂਲੇਸ਼ਨ ਫਾਰਮੂਲਾ। ਸੋ MCV mean corpuscular volume is equal to PCV packed cell volume, which is in percentage, into 10 divided by RBC count, which is in million. So normal RBC count healthy subject ਦੇ ਵਿੱਚ 4 ਤੋਂ ਲੈ ਕੇ 5.6 ਮਿਲੀਅਨ ਪਰ ਮਾਈਕਰੋਲੀਟਰ ਕਾਊਂਟ RBCs ਦਾ ਹੋ ਸਕਦਾ। ਸੋ ਐਗਜ਼ਾਮਪਲ ਆਪਾਂ ਲਈਏ, ਮੰਨ ਲਓ PCV ਦੀ ਵੈਲਿਊ 45% ਹੈ, RBC ਦੀ 5 ਮਿਲੀਅਨ ਹੋ ਗਈ। ਦੈਨ MCV ਦੇ ਫਾਰਮੂਲੇ 'ਚ ਪੁੱਟ ਕਰਾਂਗੇ, PCV ਦੀ ਜਗ੍ਹਾ 'ਤੇ 45% ਆ ਗਿਆ ਇੰਟੂ 10, RBC ਦੀ ਵੈਲਿਊ ਆ ਗਈ 5 ਮਿਲੀਅਨ ਪਰ ਮਾਈਕਰੋਲੀਟਰ। ਸੋ ਸਾਡੇ ਕੋਲ MCV ਦੀ ਵੈਲਿਊ ਕਿੰਨੀ ਆ ਗਈ? 90 ਫੈਮਟੋਲੀਟਰ। ਸੋ ਨੈਕਸਟ ਇਜ਼ ਰੈਫਰੈਂਸ ਰੇਂਜ। ਨੋਰਮਲ ਰੇਂਜ ਕੀ ਹੈ? ਦ MCV ਰੈਫਰੈਂਸ ਰੇਂਜ ਇਜ਼ 83 to 110 ਫੈਮਟੋਲੀਟਰ।
ਸੋ ਨੋਰਮਲ ਬੰਦੇ ਦੇ ਵਿੱਚ ਜਿਹੜੀ ਰੈਫਰੈਂਸ ਰੇਂਜ ਹੈਗੀ ਹੈ ਉਹ 83 ਤੋਂ 101 ਫੈਮਟੋਲੀਟਰ ਹੋ ਸਕਦੀ ਹੈ। MCV is increased in macrocytic anemia। ਸੋ MCV ਦੀ ਵੈਲਿਊ ਮੈਕਰੋਸਿਟਿਕ ਅਨੀਮੀਆ ਦੇ ਵਿੱਚ ਕੀ ਹੈ ਜ਼ਿਆਦਾ ਪਾਈ ਜਾਂਦੀ ਹੈ। ਸੋ ਮੈਕਰੋ ਮੀਨਸ ਵੱਡਾ, ਸਿਟਿਕ ਮੀਨਸ ਸੈੱਲ, ਅਨੀਮੀਆ ਮੀਨਸ ਬਲੱਡ ਦੀ ਕਮੀ। ਸੋ ਬਲੱਡ ਦੇ ਸੈੱਲਸ ਦੀ ਕਮੀ ਉਹਨੂੰ ਆਪਾਂ ਕਹਾਂਗੇ ਮੈਕਰੋਸਿਟਿਕ ਅਨੀਮੀਆ। ਅਨੀਮੀਆ ਬੇਸਿਕਲੀ ਉਹ ਬਿਮਾਰੀ ਹੈ ਜਿਹਦੇ ਵਿੱਚ ਟੋਟਲ ਬਲੱਡ ਸੈੱਲਸ ਦੀ ਕਮੀ ਹੋ ਜਾਂਦੀ ਆ। ਉਹ WBCs ਵੀ ਹੋ ਸਕਦੇ ਆ, RBCs ਵੀ ਹੋ ਸਕਦੇ ਆ ਅਤੇ ਪਲੇਟਲੈਟਸ ਵੀ ਹੋ ਸਕਦੇ ਆ। ਬਟ ਸਾਡੀ ਬਾਡੀ ਵਿੱਚ ਜ਼ਿਆਦਾ ਤਾਦਾਦ RBCs ਦੀ ਆ, ਮਿਲੀਅਨਸ ਦੇ ਵਿੱਚ ਹੈਗੀ ਹੈ। ਸੋ ਅਤੇ ਜ਼ਿਆਦਾ ਕਰੂਸ਼ੀਅਲ ਅਤੇ ਜ਼ਿਆਦਾ ਇੰਪੋਰਟੈਂਟ ਕੰਮ ਵੀ ਕਰਦੇ ਆ ਆਕਸੀਜਨ ਕੈਰਿੰਗ ਕਪੈਸਿਟੀ। ਸੋ ਇਸ ਕਰਕੇ ਅਸੀਂ ਮੋਸਟਲੀ ਅਨੀਮੀਆ ਨੂੰ ਰਿਲੇਟ ਕਰ ਲੈਂਦੇ ਹਾਂ ਵਿਦ ਦਾ ਸ਼ਾਰਟੇਜ ਜਾਂ ਵਿਦ ਦਾ ਲੈਸ ਅਮਾਊਂਟ ਆਫ ਦਾ RBCs ਇਨ ਦਾ ਬਾਡੀ। ਸੋ MCV ਦੀ ਵੈਲਿਊ ਘੱਟਦੀ ਹੈਗੀ ਹੈ ਮੈਕਰੋਸਿਟਿਕ ਅਨੀਮੀਆ ਦੇ ਵਿੱਚ। ਮੈਕਰੋਸਿਟਿਕ ਅਨੀਮੀਆ ਦੀ ਐਗਜ਼ਾਮਪਲ ਜਿਹੜੀ ਹੈ ਮੈਗੈਲੋਬਲਾਸਟਿਕ ਅਨੀਮੀਆ ਜਾਂ ਪਰਨੀਸ਼ੀਅਸ ਅਨੀਮੀਆ ਹੋ ਸਕਦਾ। ਸੋ ਇਹਦੀ ਵੈਲਿਊ ਇਨਕਰੀਜ਼ ਹੋ ਜਾਂਦੀ ਆ ਮੈਕਰੋਸਿਟਿਕ ਅਨੀਮੀਆ ਦੇ ਵਿੱਚ MCV ਦੀ ਵੈਲਿਊ, ਅਤੇ ਡਿਕਰੀਜ਼ ਹੁੰਦੀ ਆ ਮਾਈਕਰੋਸਿਟਿਕ ਅਨੀਮੀਆ। ਅਤੇ ਇਹਨਾਂ ਦੀ ਐਗਜ਼ਾਮਪਲ ਹੈ ਆਇਰਨ ਡੈਫੀਸ਼ੈਂਸੀ, ਥੈਲਸੀਮੀਆ, ਹੈਮਰੇਜਿਸ ਹੋ ਸਕਦੀ ਹੈ। ਸੋ ਇਹਨਾਂ ਕੰਡੀਸ਼ਨ ਦੇ ਵਿੱਚ MCV ਦੀ ਵੈਲਿਊ ਘੱਟ ਜਾਂਦੀ ਹੈ। ਇਹਦਾ ਮਤਲਬ ਇਹ ਹੋ ਗਿਆ ਜੇ ਸਾਨੂੰ ਪਤਾ ਹੈ ਕਿ ਕਿਸੇ ਪੇਸ਼ੈਂਟ ਦਾ MCV ਵੈਲਿਊ ਵੱਧ ਰਹੀ ਹੈ ਤਾਂ ਉਹਦੇ 'ਚ ਕਿਹੜਾ ਅਨੀਮੀਆ ਹੋ ਸਕਦਾ, ਮੈਕਰੋਸਿਟਿਕ ਅਨੀਮੀਆ। ਅਤੇ ਉਹਨੂੰ ਫਰਦਰ ਕਲਾਸੀਫਾਈ ਕਰੀਏ ਤਾਂ ਮੈਗੈਲੋਬਲਾਸਟਿਕ ਅਨੀਮੀਆ ਹੋ ਸਕਦਾ, ਪਰਨੀਸ਼ੀਅਸ ਅਨੀਮੀਆ ਹੋ ਸਕਦਾ। ਬਟ ਜੇ ਸਾਡੀ ਕਿਸੇ ਪੇਸ਼ੈਂਟ ਦੇ ਵਿੱਚ MCV ਦੀ ਵੈਲਿਊ ਡਿਕਰੀਜ਼ ਹੁੰਦੀ ਹੈ ਤਦ ਆਪਾਂ ਕਹਾਂਗੇ ਉਹਨੂੰ ਕਿਹੜਾ ਅਨੀਮੀਆ ਹੈ, ਮਾਈਕਰੋਸਿਟਿਕ ਅਨੀਮੀਆ। ਅਤੇ ਉਹਦੀ ਕਲਾਸੀਫਾਈ ਉਹਦੇ ਅੰਡਰ ਕਿਹੜੇ ਕਿਹੜੇ ਅਨੀਮੀਆਜ਼ ਆ ਜਾਂਦੇ ਆ। ਇੱਕ ਤਾਂ ਆਇਰਨ ਡੈਫੀਸ਼ੈਂਸੀ ਅਨੀਮੀਆ ਹੋ ਗਿਆ, ਥੈਲਸੀਮੀਆ ਹੋ ਗਿਆ, ਹੈਮਰੇਜ ਹੋ ਸਕਦੀ ਹੈ। ਸੋ ਇਸ ਤੋਂ ਅਸੀਂ ਕੀ ਹੈ ਡਿਫਰੈਂਟ ਬਿਮਾਰੀਆਂ ਅਤੇ ਅਨੀਮੀਆ ਦੀ ਕਲਾਸੀਫਿਕੇਸ਼ਨ ਕਰ ਸਕਦੇ ਹਾਂ। ਸੋ MCV ਵੈਲਿਊ ਇਜ਼ ਵਿਦਇਨ ਦਾ ਨੋਰਮਲ ਰੇਂਜ। ਜਦੋਂ MCV ਦੀ ਵੈਲਿਊ ਜਿਹੜੀ ਹੈਗੀ ਆ ਨੋਰਮਲ ਰੇਂਜ 'ਚ ਹੋਏਗੀ, ਮਤਲਬ ਉਹਦਾ ਵੋਲੀਅਮ ਨੋਰਮਲ RBC ਦਾ, ਤਦ ਆਪਾਂ ਨੂੰ ਕਹਾਂਗੇ ਨੋਰਮੋਸਿਟਿਕ। ਨੋਰਮੋ ਮਤਲਬ ਨੋਰਮਲ ਸੈੱਲ, ਠੀਕ ਹੈ। ਜਦੋਂ MCV ਵੈਲਿਊ ਇਜ਼ ਅਬਵ ਦਾ ਨੋਰਮਲ ਰੇਂਜ, ਵੱਧ ਗਈ, ਤਾਂ ਵਧੀ ਚੀਜ਼ ਲਈ ਆਪਾਂ ਵਰਡ ਯੂਜ਼ ਕਰਾਂਗੇ ਮੈਕਰੋਸਿਟਿਕ, ਮਤਲਬ ਨੋਰਮਲ RBCs ਨਾਲੋਂ ਸੈੱਲ ਵੋਲੀਅਮ ਜਿਹੜਾ ਹੈਗਾ ਉਹ ਜ਼ਿਆਦਾ ਹੈ ਅਤੇ ਉਹਦਾ ਸਾਈਜ਼ ਜ਼ਿਆਦਾ। MCV ਇਜ਼ ਬਿਲੋ ਦਾ ਨੋਰਮਲ ਰੇਂਜ। ਜਦੋਂ ਨੋਰਮੋਸਿਟਿਕਸ RBC ਤੋਂ ਸਾਈਜ਼ ਘੱਟ ਹੈ, RBC ਦਾ ਵੋਲੀਅਮ ਘੱਟ ਹੈ, ਦੈਨ ਵੀ ਵਿਲ ਯੂਜ਼ ਦਾ ਟਰਮ ਮਾਈਕਰੋਸਿਟਿਕ anemia. Now coming to the next red cell indices, it is mean cell hemoglobin. So MCH is the average weight in picograms of hemoglobin in one red cell. So ਇਹ ਸਾਨੂੰ ਕੀ ਦੱਸਦਾ ਕਿ ਇੱਕ ਰੈਡ ਸੈੱਲ ਦੇ ਵਿੱਚ ਕਿੰਨਾ ਹੀਮੋਗਲੋਬਿਨ ਪ੍ਰੈਜ਼ੈਂਟ ਹੈ। ਜੇ ਕਿੰਨੇ ਵੇਟ ਦੀ ਗੱਲ, ਕਿੰਨੇ ਵੇਟ, ਉਹ ਪਿਕੋਗ੍ਰਾਮਸ ਉਹਦੇ ਵਿੱਚ ਹੀਮੋਗਲੋਬਿਨ ਪ੍ਰੈਜ਼ੈਂਟ ਹੈ। ਕਿਉਂਕਿ RBCs ਤਾਂ ਛੋਟਾ ਜਿਹਾ ਸੈੱਲ ਹੈ ਤਾਂ ਉਹਦੇ ਵਿੱਚ ਜਿਹੜਾ ਹੀਮੋਗਲੋਬਿਨ ਆ ਉਹ ਕਿਲੋ 'ਚ ਤਾਂ ਹੋ ਨਹੀਂ ਸਕਦਾ ਜਾਂ MG 'ਚ ਨਹੀਂ ਹੋ ਸਕਦਾ। ਉਹ ਕੀ ਆ, ਪਿਕੋਗ੍ਰਾਮਸ ਦੇ ਵਿੱਚ ਹੁੰਦਾ। ਪਿਕੋਗ੍ਰਾਮ ਕੀ ਹੋ ਗਿਆ ਜਾਂ ਪਾਈਕੋਗ੍ਰਾਮ ਕੀ ਹੋਗਾ, 10⁻⁻15 grams। ਸੋ ਦਾ ਹੀਮੋਗਲੋਬਿਨ ਲੈਵਲ ਐਂਡ ਦਾ RBC ਕਾਊਂਟਸ ਆਰ ਯੂਜ਼ ਫॉर ਕੈਲਕੂਲੇਸ਼ਨ। ਸੋ ਜੇ MCH ਆਪਾਂ ਲੱਭਣਾ ਹੋਵੇ ਤਾਂ ਸਾਨੂੰ ਦੋ ਚੀਜ਼ਾਂ ਦੀ ਲੋੜ ਹੈ, ਹੀਮੋਗਲੋਬਿਨ ਦੀ ਵੈਲਿਊ ਦੀ ਅਤੇ RBC ਕਾਊਂਟ ਦੀ। ਅਤੇ MCH ਨੂੰ ਆਪਾਂ ਇਹ ਵੀ ਕਹਿ ਸਕਦੇ ਹਾਂ, MCH ਇਜ਼ ਦਾ ਐਵਰੇਜ ਵੇਟ ਆਫ ਹੀਮੋਗਲੋਬਿਨ ਇਨ ਰੈਡ ਬਲੱਡ ਸੈੱਲ। ਸੋ ਐਵਰੇਜ ਵੇਟ ਹੀਮੋਗਲੋਬਿਨ ਦਾ ਕਿੰਨਾ ਹੀਮੋਗਲੋਬਿਨ ਜਿਹੜਾ ਹੈ ਇੱਕ ਨੋਰਮਲ ਸਿੰਗਲ ਰੈਡ ਸੈੱਲ ਬਲੱਡ ਸੈੱਲ ਦੇ ਵਿੱਚ ਪ੍ਰੈਜ਼ੈਂਟ ਹੈ। ਅਤੇ ਉਹਨੂੰ ਮੈਜ਼ਰ ਕਰਨ ਦਾ ਉਹਦਾ ਵੇਟ ਲਈ ਯੂਨਿਟ ਯੂਜ਼ ਹੁੰਦੇ ਹੈਗੇ ਆ ਪਿਕੋਗ੍ਰਾਮਸ। ਅਤੇ ਫਾਰਮੂਲਾ ਇਜ਼ MCH is equal to hemoglobin into 10 upon RBCs. So number is in millions. So hemoglobin ਮੰਨ ਲਓ ਕਿਸੇ ਪੇਸ਼ੈਂਟ ਦਾ ਜਾਂ ਹੈਲਦੀ ਸਬਜੈਕਟ ਦਾ 15 ਗ੍ਰਾਮ ਪਰ ਡੈਸੀਲੀਟਰ ਹੈ ਅਤੇ RBC ਦੀ ਵੈਲਿਊ 5 × 10⁻12 ਪਰ ਲੀਟਰ ਹੈ। ਅਤੇ ਵੈਲਿਊਜ਼ ਪੁੱਟ ਕਰੀਏ ਫਾਰਮੂਲੇ ਦੇ ਵਿੱਚ, ਦੈਨ ਵੀ ਵਿਲ ਗੈਟ ਵੈਲਿਊ ਆਫ 30 ਪਿਕੋਗ੍ਰਾਮਸ। ਸੋ ਨੈਕਸਟ ਇਜ਼ ਦਾ reference range. Normal value ਕੀ ਆ, the MHC reference range is 27-32 picogram. MHC is increase in macrocytic anemia and decrease in microcytic anemia. ਸੋ ਜਿਹੜਾ MHC ਹੈ, ਮੀਨ ਸੈੱਲ ਹੀਮੋਗਲੋਬਿਨ ਹੈ, ਉਹਦੀ ਵੈਲਿਊ ਮੈਕਰੋਸਿਟਿਕ ਅਨੀਮੀਆ ਦੇ ਵਿੱਚ ਵੱਧ ਜਾਂਦੀ ਹੈ ਅਤੇ ਮਾਈਕਰੋਸਿਟਿਕ ਅਨੀਮੀਆ ਦੇ ਵਿੱਚ ਕੀ ਆ, ਘੱਟ ਜਾਂਦੀ ਹੈ। ਮਤਲਬ ਉਹ ਵਾਲਾ ਅਨੀਮੀਆ ਜਿਹਦੇ 'ਚ ਰੈੱਡ ਬਲੱਡ ਸੈੱਲ ਦਾ ਸਾਈਜ਼ ਕੀ ਆ ਨੋਰਮਲ ਨਾਲੋਂ ਵੱਧ ਜਾਏ ਤਾਂ ਆਪਾਂ ਨੂੰ ਕਹਾਂਗੇ ਮੈਕਰੋਸਿਟਿਕ,
तो ये वध जाएगी MHC की वैल्यू भी। तो वो वाला अनीमिया जिहदे RBCs के सैल्स की जिहड़ा वॉल्यूम है या ਉਹਦਾ साइज़ है नॉर्मल नालों घट जाए तो ਉਹਨੂੰ ਆਪਾਂ ਕਹਾਂਗੇ माइक्रोसिटिक अनीमिया। उस केस ਦੇ ਵਿੱਚ MHC की वैल्यू की है डिक्रीज़ हो जाती है। MCH मीन सैल हीमोग्लोबिन जिहड़ा है वो होर अनीमिया ਦੇ ਵਿੱਚ डिक्रीज़ हो सकता। ਉਹਦੀ वैल्यू आयरन डैफिशिएंसी डिसीज़ हो सकती घट हो सकता। आयरन डैफिशिएंसी जो बॉडी च होवे लिवर डिसीज़ ਦੇ ਵਿੱਚ हो सकता तो हैमरेजिस ਦੇ ਵਿੱਚ हो सकता। सो MCH वैल्यू इज़ विद इन नॉर्मल रेंज। ਜਦੋਂ ਤਾਂ MCH ਦੀ वैल्यू ਜਿਹੜੀ ਆ नॉर्मल रेंज 'ਚ ਹੋਵੇ मतलब 27 ਤੋਂ 32 ਪਾਈਕੋਗ੍ਰਾਮ ਦੇ ਵਿੱਚ ਹੋਵੇ ਤਾਂ ਆਪਾਂ ਉਹਨੂੰ ਕਹਾਂਗੇ ਨੋਰਮੋਕ੍ਰੋਮਿਕ। ਜਦੋਂ ਇਹਦੀ वैल्यू 32 ਤੋਂ ਵੱਧ ਜਾਵੇ ਦੈਨ ਇਟ ਇਜ਼ ਨੋਨ ਐਜ਼ ਹਾਈਪਰਕ੍ਰੋਮਿਕ। MCH ਦੀ वैल्यू ਜਦੋਂ 27 ਨੋਰਮਲ ਰੇਂਜ ਤੋਂ ਵੀ ਘੱਟ ਹੈ ਤਾਂ ਵੀ ਵਿਲ ਯੂਜ਼ ਦਾ ਵਰਡ ਹਾਈਪੋਕ੍ਰੋਮਿਕ। ਸੋ ਤੁਸੀਂ ਇਹਦੇ 'ਚ ਦੇਖ ਸਕਦੇ ਹੋ ਤੁਸੀਂ ਦੋ ਤਰ੍ਹਾਂ ਦੀਆਂ ਟਰਮਸ ਪੜ੍ਹ ਰਹੇ ਹੋ ਮੇਨਲੀ ਮੈਕਰੋਸਿਟਿਕ ਅਤੇ ਮਾਈਕਰੋਸਿਟਿਕ। ਜਦੋਂ ਮੈਕਰੋਸਿਟਿਕ ਦੀ ਗੱਲ ਕਰਦੇ ਹਾਂ ਤਾਂ ਉਹ ਆਪਾਂ ਹਮੇਸ਼ਾ ਸੈੱਲ ਦੇ ਸਾਈਜ਼ ਅਤੇ ਵੋਲੀਅਮ ਦੀ ਗੱਲ ਕਰਦੇ ਹਾਂ। ਮੈਕਰੋ ਮੀਨਸ ਵੱਡਾ ਨੋਰਮਲ ਸਾਈਜ਼ ਨੋਰਮਲ ਸੈੱਲ ਨਾਲੋਂ RBCs। ਮਾਈਕਰੋ ਮੀਨਸ ਛੋਟਾ। ਬਟ MCH ਕਾਹਦੇ ਨਾਲ ਡੀਲ ਕਰ ਰਿਹਾ ਕ੍ਰੋਮਾ ਦੇ ਨਾਲ। ਕ੍ਰੋਮਾ ਇਹ ਲੈਟਿਨ ਵਰਡ ਆ। ਕ੍ਰੋਮਾ ਲੈਟਿਨ ਵਰਡ ਦੇ ਵਿੱਚ ਕ੍ਰੋਮਾ ਦਾ ਮਤਲਬ ਹੁੰਦਾ ਕਲਰ। ਸੋ ਹੀਮੋਗਲੋਬਿਨ ਦੇ ਵਿੱਚ ਕਲਰ ਵਾਸਤੇ ਰਿਸਪੋਂਸੀਬਲ ਕੀ ਆ ਹੀਮੋਗਲੋਬਿਨ। ਹੀਮੋਗਲੋਬਿਨ ਦਾ ਵੀ ਕਿਹੜਾ ਪਾਰਟ ਹੀਮ ਜਿਹੜਾ ਕਿ ਰੈੱਡ ਕਲਰ ਦਿੰਦਾ। ਸੋ ਜੇ ਤਾਂ MCH ਦੀ ਵੈਲਿਊ ਨੋਰਮਲ ਆ ਤਾਂ RBCs ਦਾ ਜਿਹੜਾ ਰੈੱਡ ਕਲਰ ਹੈ ਉਹ ਨੋਰਮਲੀ ਸਾਨੂੰ ਦਿਖਾਈ ਦੇਵੇਗਾ ਨਾ ਜ਼ਿਆਦਾ ਗੂੜਾ ਨਾ ਫਿੱਕਾ। ਬਟ ਜੇ MCH ਦੀ ਵੈਲਿਊ ਨੋਰਮਲ ਨਾਲੋਂ ਜ਼ਿਆਦਾ ਆ ਤਦ ਕੀ ਆ ਹੀਮੋਗਲੋਬਿਨ ਕੰਟੈਂਟ RBCs ਦੇ ਵਿੱਚ ਜ਼ਿਆਦਾ ਪ੍ਰੈਜੈਂਟ ਹੈ ਅਤੇ ਉਹਦੇ ਕਰਕੇ ਕੀ ਆ ਜ਼ਿਆਦਾ ਹੀਮੋਗਲੋਬਿਨ ਪ੍ਰੈਜੈਂਟ ਹੋਣ ਕਰਕੇ ਉਹ ਜ਼ਿਆਦਾ ਲਾਲ ਗੂੜਾ ਉਹਦੀ ਕਲਰੇਸ਼ਨ ਸਾਨੂੰ ਨਜ਼ਰ ਆਏਗੀ। ਤਾਂ ਇਸ ਤੋਂ ਉਲਟ ਜੇ MCH ਦੀ ਵੈਲਿਊ ਘੱਟ ਆਉਂਦੀ ਆ ਦੈਨ ਇਟ ਵਿਲ ਲੁੱਕ ਲਾਈਕ ਇਟ ਵਿਲ ਬੀ ਪ੍ਰੋਨਾਊਂਸ ਐਜ਼ ਹਾਈਪੋਕ੍ਰੋਮਿਕ। ਮਤਲਬ ਹੀਮੋਗਲੋਬਿਨ ਘੱਟ ਹੈ ਇਸ ਕਰਕੇ ਰੈੱਡ ਸੈੱਲ ਜਿਹੜਾ ਉਹਦਾ ਕਲਰੇਸ਼ਨ ਵੀ ਘੱਟ ਹੋਏਗੀ ਤਾਂ ਟਰਮ ਯੂਜ਼ ਹੋਏਗੀ ਹਾਈਪੋਕ੍ਰੋਮਿਕ। ਸੋ ਨਾਓ ਕਮਿੰਗ ਟੂ ਦ ਨੈਕਸਟ red cell indices, it is MCHC mean cell hemoglobin concentration. MCHC is the concentration of hemoglobin per unit volume of red blood cell expressed as percentage या gram per deciliter या gram per liter. So hemoglobin and PCB are required to calculate MCH. सो MCH की है एवरेज कंसनट्रेशन ऑफ हीमोग्लोबिन इन 1 RBC। एक RBCs ਦੇ ਵਿੱਚ एवरेज कंसनट्रेशन कितनी है हीमोग्लोबिन ਦੀ या एक होर की कह सकते हैं कि हीमोग्लोबिन की कंसनट्रेशन काहदे च पर यूनिट वॉल्यूम ऑफ रैड ब्लड सैल। एक यूनिट रैड ब्लड सैल्स ਦਾ ਜਿਹੜਾ ਵੋਲੀਅਮ ਆ ਉਹਦੇ 'ਚ ਕਿੰਨੀ ਕੰਸਨਟ੍ਰੇਸ਼ਨ ਹੈ ਹੀਮੋਗਲੋਬਿਨ ਦੀ ਉਹਨੂੰ ਆਪਾਂ ਕਹਾਂਗੇ MCHC। ਅਤੇ ਇਹਨੂੰ ਐਕਸਪ੍ਰੈਸ ਕਰਨ ਵਾਸਤੇ ਯੂਨਿਟ ਵਰਤੇ ਜਾਂਦੇ ਆ ਪਰਸੈਂਟੇਜ ਜਾਂ ਗ੍ਰਾਮ ਪਰ ਡੈਸੀਲੀਟਰ ਜਾਂ ਗ੍ਰਾਮ ਪਰ ਲੀਟਰ। ਅਤੇ ਇਸ MCHC ਨੂੰ ਕੈਲਕੂਲੇਟ ਕਰਨ ਵਾਸਤੇ ਸਾਨੂੰ PCB ਅਤੇ ਹੀਮੋਗਲੋਬਿਨ ਦੀ ਵੈਲਿਊ ਪਤਾ ਹੋਣੀ ਚਾਹੀਦੀ ਹੈ। ਨਾਓ ਕਮਿੰਗ ਟੂ ਦਾ ਕੈਲਕੂਲੇਸ਼ਨ ਫਾਰਮੂਲਾ MCHC ਇਜ਼ ਇਕੁਅਲ ਟੂ ਹੀਮੋਗਲੋਬਿਨ डिवाइडेड बाय PCV इंटू 100। सो हीमोग्लोबिन मान लो एग्जाम्पल असी ले लीए किसी नॉर्मल सबजैक्ट की या पेशेंट की 15 ग्राम पर डेसीलीटर है। PCV की वैल्यू 45 है। सो पुटिंग द वैल्यूज़ इन द फार्मूला 15/45 गुणा 100 33.3% या 33.3 ग्राम पर डेसीलीटर या 333.3 ग्राम पर लीटर वैल्यू हो सकती है। सो वट इज़ द रैफरेंस रेंज। नॉर्मल वैल्यू की है रैफरेंस रेंज की हो सकती है हैल्दी सबजैक्ट ਦੇ ਵਿੱਚ ਹੈਲਦੀ ਬੰਦੇ ਦੇ ਵਿੱਚ दैट इज़ 32 to 36 ग्राम पर डेसीलीटर। ठीक है 30 to 36 ग्राम पर लीटर हो सकती है। If fully saturated red cell has hemoglobin concentration of 36 ग्राम पर डेसीलीटर। सो एक हीमोग्लोबिन या एक यूनिट वॉल्यूम ऑफ रेड ब्लड सेल ਜਿਹੜਾ पूरी तरह भरिया होया ਉਹਦੀ मैक्सिमम वैल्यू कितनी हो सकती है 36 ग्राम पर डेसीलीटर। सो MCHC इज़ ए यूजफुल गाइड टू डिग्री ऑफ हाइपोक्रोमिया प्रेजेंट इन द आयरन डेफिशिएंसी एनीमिया। सो ये टैसट मोस्टली आयरन डेफिशिएंसी ਉਹ ਵਾਲਾ ਅਨੀਮੀਆ ਜਿਹੜਾ ਆਇਰਨ ਦੀ ਕਮੀ ਕਰਕੇ ਹੁੰਦਾ ਉਸ ਦੇ ਨਾਲ ਰਿਲੇਟ ਕੀਤਾ ਜਾਂਦਾ ਅਤੇ ਇਹਦੇ ਵਿੱਚ ਕੀ ਹੈ ਜ਼ਿਆਦਾ ਹਾਈਪੋਕ੍ਰੋਮਿਕ RBCs ਪਾਏ ਜਾਂਦੇ ਆ। ਸੋ ਜਿਵੇਂ द HB and PCV कैन बी एस्टीमेटेड रीजनेबली एक्यूरेटली क्योंकि ਅਸੀਂ ਹੀਮੋਗਲੋਬਿਨ ਦੀ ਵੈਲਿਊ ਵੀ ਬੜੇ ਸਹੀ ਤਰੀਕੇ ਨਾਲ ਪਤਾ ਲਗਾ ਸਕਦੇ ਹਾਂ ਲੈਬੋਰਟਰੀ ਦੇ ਵਿੱਚ ਅਤੇ PCV ਦੀ ਵੀ ਪੈਕਡ ਸੈੱਲ ਵੋਲੀਅਮ
ਦੀ ਵੈਲਿਊ ਚੰਗੀ ਤਰ੍ਹਾਂ ਪਤਾ ਲਗਾ ਸਕਦੇ ਹਾਂ ਤਾਂ ਇਹ ਦੋਨਾਂ ਦੀ ਵੈਲਿਊ ਫਾਰਮੂਲੇ 'ਚ ਪੁੱਟ ਹੁੰਦੀ ਹੈ ਤਾਂ MCH ਦੀ ਵੈਲਿਊ ਵੀ ਕੀ ਆ ਸਹੀ ਅਸੀਂ ਕੈਲਕੂਲੇਟ ਕਰ ਸਕਦੇ ਹਾਂ। ਸੋ MCHC ਇਜ਼ ਦੇਅਰ ਫੋਰ ਏ ਰਿਲਾਇਬਲ ਪੈਰਾਮੀਟਰ। ਇਸ ਕਰਕੇ MCHC ਜਿਹੜਾ ਹੈ ਕਿ ਬਹੁਤ ਜ਼ਿਆਦਾ ਰਿਲਾਇਬਲ ਪੈਰਾਮੀਟਰ ਹੈ ਅਨੀਮੀਆ ਦੀ ਕਲਾਸੀਫਿਕੇਸ਼ਨ ਵਾਸਤੇ। ਉਹਨੂੰ ਵੱਖ-ਵੱਖ ਤਰ੍ਹਾਂ ਦੇ ਅਨੀਮੀਆ ਵਿੱਚ ਉਹਨਾਂ ਦੀ ਵੰਡ ਕੀਤੀ ਜਾ ਸਕਦੀ ਹੈ ਉਹਨੂੰ ਡਿਟੈਕਟ ਕਰਨ ਵਾਸਤੇ। ਸੋ MCH ਕੀ ਹੋ ਗਿਆ, ਇਟ ਇਜ਼ ਦਾ ਅਮਾਊਂਟ ਆਫ MCHC ਕੀ ਹੋ ਗਿਆ, ਇਟ ਇਜ਼ ਦਾ ਅਮਾਊਂਟ ਆਫ ਹੀਮੋਗਲੋਬਿਨ ਐਕਸਪ੍ਰੈਸਡ ਇਨ ਰਿਲੇਸ਼ਨ ਟੂ ਦਾ ਵੋਲੀਅਮ ਆਫ 1 RBCs। ਸੋ MCHC ਜਿਹੜਾ ਹੈਗਾ ਜੇ ਤਾਂ ਨੋਰਮਲ ਹੋਏਗਾ ਤਾਂ ਆਪਾਂ RBCs ਨੂੰ ਕਹਾਂਗੇ ਨੋਰਮੋਕ੍ਰੋਮਿਕ, ਠੀਕ ਹੈ, ਉਹਦੇ ਮਤਲਬ ਉਹਨਾਂ ਦਾ ਨੋਰਮਲ ਕਲਰ ਹੈ। ਨੋਰਮੋ ਮੀਨਸ ਨੋਰਮਲ, ਕ੍ਰੋਮਿਕ ਮੀਨਸ ਕਲਰ, ਕ੍ਰੋਮਾ ਤੋਂ ਬਣਿਆ ਵਰਡ। ਜੇ MCH ਦੀ ਵੈਲਿਊ ਕਿਹੜੀ 'ਚ ਡਿਕਰੀਜ਼ ਹੁੰਦੀ ਹੈ, ਡਿਕਰੀਜ਼ ਹੋਏਗੀ ਤਾਂ RBCs ਨੂੰ ਆਪਾਂ ਪ੍ਰੋਨਾਊਂਸ ਕਰਾਂਗੇ ਹਾਈਪੋਕ੍ਰੋਮਿਕ। ਹਾਈਪੋ ਮੀਨਸ ਘੱਟ, ਕ੍ਰੋਮਾ ਮੀਨਸ ਕਲਰ, ਮਤਲਬ ਘੱਟ ਕਲਰ ਵਾਲੇ। ਉਹਦੇ ਵਿੱਚ ਕੀ ਹੈ, ਹੀਮੋਗਲੋਬਿਨ ਦੀ ਓਵਰਆਲ ਐਵਰੇਜ ਕੰਸਨਟ੍ਰੇਸ਼ਨ ਜਿਹੜੀ ਆ ਉਹ ਘੱਟ ਹੋਏਗੀ। ਸੋ ਕਿਹੜੀ ਬਿਮਾਰੀਆਂ 'ਚ ਘੱਟ ਸਕਦੀ ਆ ਹਾਈਪੋਕ੍ਰੋਮਿਕ MCHC ਦੀ ਵੈਲਿਊ, ਪਰਨੀਸ਼ੀਅਸ ਅਨੀਮੀਆ, ਮਿਗੈਲੋਬਲਾਸਟਿਕ ਅਨੀਮੀਆ, ਠੀਕ ਹੈ। ਇਹਨਾਂ ਕੇਸਿਸ ਦੇ ਵਿੱਚ ਕੀ ਆ ਜਾਂ ਤਾਂ ਨੋਰਮੋਕ੍ਰੋਮਿਕ RBC ਪਾਏ ਜਾਣਗੇ ਜਾਂ ਫਿਰ MCHC ਦੀ ਵੈਲਿਊ ਕੀ ਘੱਟ ਜਾਏਗੀ ਤਾਂ ਉਹਨੂੰ ਆਪਾਂ ਕਹਾਂਗੇ ਹਾਈਪੋਕ੍ਰੋਮਿਕ RBCs। ਇਸ ਤੋਂ ਇਲਾਵਾ ਆਇਰਨ ਡੈਫੀਸ਼ੀਐਂਸੀ ਅਨੀਮੀਆ ਦੇ ਵਿੱਚ ਹੋ ਸਕਦਾ ਇਹਦੀ ਵੈਲਿਊ, ਜਾਂ ਕੋਈ ਟੇਪ ਵੋਰਮ ਇਨਫੈਸਟੇਸ਼ਨ, ਕੋਈ ਇਨਫੈਕਸ਼ਨ ਹੋ ਗਿਆ ਟੇਪ ਵੋਰਮ ਦਾ, ਜਾਂ ਸਰਟਨ ਮੈਡੀਕੇਸ਼ਨ, ਕੋਈ ਖਾਸ ਤਰ੍ਹਾਂ ਦੀ ਦਵਾਈ ਖਾ ਲਈ ਜਿਹਨੇ ਕੀ ਕੀਤਾ RBCs ਦੇ ਹੀਮੋਗਲੋਬਿਨ ਕੰਟੈਂਟ ਨੂੰ ਆਲਟਰ ਕਰਤਾ। ਸੋ ਬੇਸਿਕਲੀ ਰੈਡ ਸੈਲ ਇੰਡਸਿਸ ਜਿਹੜੇ ਹੈਗੇ ਆ ਇਹ ਨਾਮ ਤੋਂ ਪਤਾ ਲੱਗ ਰਿਹਾ, ਰੈਡ ਸੈਲ ਮੀਨਸ RBCs, ਇੰਡਸਿਸ ਮਤਲਬ ਸੂਚਾਂਕ। ਸੋ ਉਹ ਵਾਲੇ ਮੇਜਰਮੈਂਟਸ, ਉਹ ਵਾਲੇ ਮਾਪਦੰਡ, ਉਹ ਵਾਲੀਆਂ ਕੈਲਕੂਲੇਸ਼ਨਸ ਜਿਨ੍ਹਾਂ ਤੋਂ ਸਾਨੂੰ ਰੈਡ ਬਲੱਡ ਸੈਲਸ ਬਾਰੇ ਪਤਾ ਲੱਗੇ, ਉਹਨਾਂ ਦੇ ਸਾਈਜ਼ ਬਾਰੇ, ਉਹਨਾਂ ਦੀ ਵੋਲੀਅਮ ਬਾਰੇ ਅਤੇ ਉਹਨਾਂ ਦੇ ਹੀਮੋਗਲੋਬਿਨ ਕੰਟੈਂਟ ਬਾਰੇ, ਹੀਮੋਗਲੋਬਿਨ ਦਾ ਕਿੰਨਾ ਵੇਟ, ਕਿੰਨੇ ਵੇਟ ਹੈ ਪ੍ਰੈਜੈਂਟ ਹੈ ਉਹਨਾਂ ਦਾ ਇਨ ਪੀਕੋਗ੍ਰਾਮਸ ਹੀਮੋਗਲੋਬਿਨ ਇੱਕ RBC ਦੇ ਵਿੱਚ, ਜਾਂ ਕਿੰਨੀ ਐਵਰੇਜ ਕੰਸਨਟ੍ਰੇਸ਼ਨ ਉਹਦੀ ਪ੍ਰੈਜੈਂਟ ਹੈਗੀ ਆ। ਅਤੇ ਹੀਮੋਗਲੋਬਿਨ ਦਾ ਮੇਨ ਕੰਮ ਆਕਸੀਜਨ ਕੈਰਿੰਗ ਕੈਪੈਸਿਟੀ ਹੈ। ਸੋ ਰੈਡ ਸੈਲ ਇੰਡਸਿਸ ਸਾਨੂੰ RBCs ਦੀ ਸਾਈਜ਼ ਬਾਰੇ, ਉਹਨਾਂ ਦੇ ਵੋਲੀਅਮ ਬਾਰੇ ਅਤੇ ਉਹਨਾਂ ਦੀ ਆਕਸੀਜਨ ਕੈਰਿੰਗ ਕੈਪੈਸਿਟੀ ਬਾਰੇ ਦੱਸਦੇ ਆ ਹੀਮੋਗਲੋਬਿਨ ਬਾਰੇ ਜਾਣਕਾਰੀ ਦੇ ਕੇ। ਇਹਨਾਂ ਤਿੰਨ ਰੈਡ ਸੈਲ ਇੰਡਸਿਸ ਤੋਂ ਇਲਾਵਾ ਇੱਕ ਹੋਰ ਪੈਰਾਮੀਟਰ ਆਪਾਂ ਯੂਜ਼ ਕਰਦੇ ਹਾਂ, ਕਈ ਬੁੱਕਸ ਦੇ ਵਿੱਚ ਉਹਨੂੰ ਐਡ ਕਰ ਲਿਆ ਜਾਂਦਾ ਰੈਡ ਸੈਲ ਇੰਡਸਿਸ ਦੇ ਵਿੱਚ, ਕਈ ਵਾਰੀ ਨਹੀਂ, ਕਈ ਬੁੱਕਸ ਨਹੀਂ ਐਡ ਕਰਦੀਆਂ, ਡਿਪੈਂਡਸ ਅਪੋਨ ਆਥਰ ਟੂ ਆਥਰ। ਸੋ ਨੈਕਸਟ ਰੈਡ ਸੈਲ ਇੰਡਸਿਸ ਜਿਹੜੀ ਹੋ ਸਕਦੀ ਹੈ ਉਹ ਰੈਡ ਸੈਲ ਡਿਸਟਰੀਬਿਊਸ਼ਨ ਵਿਡਥ ਹੈ। ਵਿਡਥ ਦਾ ਮਤਲਬ ਹੁੰਦਾ ਚੌੜਾਈ, ਮਤਲਬ ਇੱਕ RBC ਸੈਲਸ ਦੀ ਚੌੜਾਈ ਜਿਹੜੀ ਹੈ ਨੋਰਮਲ ਚੌੜਾਈ ਹੈ ਤਾਂ ਉਹ ਨੋਰਮਲ ਸੈੱਲ ਹੋਏਗਾ, ਜੇ ਘੱਟ ਹੈ ਤਾਂ ਦੈਨ ਇਟ ਇਜ਼ ਮਾਈਕਰੋ, ਜੇ ਵੱਧ ਹੈ ਤਾਂ ਦੈਨ ਇਟ ਇਜ਼ ਮੈਕਰੋ। ਸੋ fourth one red cell indices is red cell distribution width, ਜਿਹਨੂੰ RDW ਵੀ ਕਹਿੰਦੇ ਆ ਉਹਦੀ ਐਬਰੀਵੇਸ਼ਨ। ਸੋ RDW red cell distribution width measures the variation in the size of the red blood cells। ਸੋ ਰੈਡ ਬਲੱਡ ਸੈਲਸ ਦੇ ਸਾਈਜ਼ 'ਚ ਕਿੰਨੀ ਵੇਰੀਏਸ਼ਨ ਆਉਂਦੀ ਆ ਉਹਨੂੰ ਮੇਜਰ ਕਰਨ ਵਾਸਤੇ ਆਪਾਂ 4th ਰੈਡ ਸੈਲ ਇੰਡਸਿਸ ਵੀ ਯੂਜ਼ ਕਰਦੇ ਹਾਂ, ਕਈ ਲੈਬਸ ਦੇ ਵਿੱਚ ਉਹਨੂੰ ਰੈਡ ਸੈਲ ਡਿਸਟਰੀਬਿਊਸ਼ਨ ਵਿਡਥ ਕਹਿੰਦੇ ਆ। ਸੋ ਇਹਦੇ ਨਾਲ ਤੁਹਾਡਾ ਜਿਹੜਾ ਸੈਕੰਡ ਚੈਪਟਰ ਸੀ ਉਹ ਕਵਰ ਹੋ ਜਾਂਦਾ ਰੈਡ ਸੈਲ ਇੰਡਸਿਸ। ਥੈਂਕਸ।